अस्सलामुअलैकुम व्यूअर्स, उम्मीद है आप सब खैरियत से होंगे। मैं हूँ जुनैर अशरफ और आज मैं जो मेरे चैनल की या जितनी भी यूट्यूब की हिस्ट्री है ना, उसकी जो बेस्ट बकरियों की ब्रीड है बीतल में, वो दिखाने वाला हूँ। ठीक है, इंशाल्लाह टोटल माल मैं कवर करूँगा। चौधरी पप्पू गुजर इनका नेम है और मेरे साथ जो भाई मौजूद है उनका नेम है जग्गा गुजर, ये उनके बेटे हैं। ठीक है, ये क्वालिटी भाई अकाली बकरी थोड़ी जगह करे अजय, ये क्वालिटी है इनकी चीज़ की माशाल्लाह। जो पाकिस्तान की इस टाइम की बेस्ट बीतल बकरी खड़ी है ना पंजाब में, वो इनके पास है। दो बकरियां जो बेस्ट है, जिनकी हाइट वेट और लेंथ वगैरह, इन जैसी लेंथ अभी तक जो पंजाब पूरा है ना उसमें नहीं मौजूद। ठीक है, इन दोनों बकरियों में इंशाल्लाह अलग वीडियो एक लेके आऊँगा, लेकिन इस वीडियो में भी आपको दिखाऊँगा। ठीक है, तो चले मैं उनसे बात करता हूँ, उनका टोटल माल इंशाल्लाह आपको इस वीडियो में दिखाऊँगा। अस्सलाम वालेकुम सर, क्या हाल है सर? भाई अपना नाम? जग्गा गुजर। अच्छा सर, माशाल्लाह माल ताड़ा तो बिल्कुल हाई क्वालिटी का, इदा का माल ना साहिवाल तो छोड़ो पूरे पंजाब से नहीं होना। यह जी बकरी दिखा रहे ना तुम आप, तो एक जी चीज़ अंदर खड़ी है अगे। ठीक है, अच्छा जगह भाई अपने को नस्ल बकरियां, चलो वैसे एक दफ़ा दस दो नज़र तो आ रही, कि बकरियां ने अपने को? बीतल। तो यह सर बकरी माशाल्लाह तुम दिखा रहे, ये सर किन्ने सूए सू चुकी है बकरी? दूसरे सूए माशाल्लाह जी। तो टोटल सर अपने को इस टाइम अपने रेवड़ कि बकरियां खड़ी हैं? सौ का। चलो अब आप दूसरा माल देखिए इंशाल्लाह। इस बकरी का जो क्वालिटीज और वीडियो है ना, वो एक अलग वीडियो बनाएंगे, इसके साथ इससे भी बड़ी बकरी इंशाल्लाह अटैच करेंगे। ठीक है, ये उससे भी शायद हम इनके हाफ में आएगी, जो इससे भी बड़ी है ना वो नेक्स्ट वीडियो में इंशाल्लाह साथ लेके आएंगे, और इंशाल्लाह नेक्स्ट वीडियो में इनका टोटल जालर वगैरह जोला वगैरह उतारेंगे, वो दिखाएंगे आपको। आ जाओ सर दिखाओ ज़रा। तो बस इस क्वालिटी का इनके पास माल है, ये चीज़ मैं आपको चेक करवा देता हूँ। अच्छा जगह भाई, आ बकरी एक दिन तक किन्ना का दूध दोगी? दो किलो भाई, दो टाइम का चार किलो ये पहले ना सर। तो माशाल्लाह मैं बस इसका ना आपको हवाना चेक करवा रहा हूँ, प्योर जो दूध देने वाली है ना क्वालिटी बीतल चीज़ है, वो चीज़ है। और ये इनके माल की क्वालिटी है भाई, चेक करवा रहा है सारा माल इनका ना माशाल्लाह प्योर देसी बीतल, ब्लैक और रेड प्रिंट में चीज़ें हैं, ये चेक करें माशाल्लाह। इस किस्म का माल अभी तक मेरे चैनल पर नहीं आया, ये चेक करें। अच्छा भाई आ माशाल्लाह पट दिखा रहे, पहले ना की साहब पहले ना माशाल्लाह गबना अगे सुई एक दफ़ा का कोई नहीं, बिल्कुल फ्रेश माशाल्लाह जी। ठीक है सर माशाल्लाह, ठीक है माशाल्लाह। व्यूअर्स जो बड़ी बड़ी बकरियां ना इनके पास मौजूद है सर, ए पाठ भी पहले नहीं है माशाल्लाह जी माशाल्लाह। इन्हें दी कद वगैरह बहुत अच्छे है सर। अच्छा सर ए जो पट्ठा तुम दो मिनट दिखाइया ने, इन्हें तो बकरा प्यो माल च है बहर गया भाई, अगे करी थोड़ी जी जी। ए भी फ्रेश पट्ठ अंडर है माशाल्लाह जी, अजे पहले नहीं है जी, ये भी खीरा जी अजे माशाल्लाह जी माशाल्लाह बिल्कुल छोड़ दो सर कोई मसला नहीं माशाल्लाह। सर खीरा बच्चा है सर, इनू की खुराक वगैरह दें? कद माशाल्लाह काफ़ी अच्छा है, अजे तक पी रहा माशाल्लाह जी माशाल्लाह। नवी तैयार कर रहे जी माशाल्लाह सर। तो बस शीदी फकीर की बकरियां भी एक दो दफ़ा पहले आ चुकी हैं यूट्यूब पर, तो मेरे लिहाज से ये बकरियां उनको काफ़ी हद तक मीन के टक्कर देने के काबिल, मीन के उनसे भी हाई क्वालिटी में चीज़ जा रही है। ठीक है, और भी माशाल्लाह काफ़ी अच्छा माल खड़ा है रेवड़ में, मैं आपको एक ओवर थ्रू दे रहा हूँ। हाई क्वालिटी में बीतल चीज़ें हैं इनके पास भाई के, ये चेक करें ये इनकी ना छोटी पट्टी माशाल्लाह जी, इसके नाक नकोड़ और दूसरा उसका सींग वगैरह चेक कर सकते हैं। हाँ ठीक माशाल्लाह माशाल्लाह जी। तो व्यूअर्स ये इनकी इस दफ़ा की ब्रीड है, मैं उनसे बात करता हूँ। अच्छा जगह भाई माशाल्लाह चीज़ें तुहाडे को बहुत प्यारी हैं, कोई हूँ ए देखो ना हर बंदा तो चीज़ खरीद नहीं सकता क्योंकि शौक वाली चीज़ा ने, तो क्वालिटी इन्हें मैं आप नज़र आ रही काफ़ी हाई है। तो अगर कोई दोस्त आता मीन के तुहाडे को जानवर खरीद, शौक वाला ही आएगा ना बेसिकली, तो सेल करोगे? कोई मसला नहीं करोगे, ठीक हो गया। अच्छा सर पहला ना अपना नंबर बोलो, वीडियो इंशाल्लाह आगे कंटिन्यू बात करा। 0321-690-88-47 0321-690-88-47 माशाल्लाह गुड हो गया सर। ठीक है ठीक है सर। अच्छा सर ए दो तीन नाल भेटा नज़र आ रही हैं, भेट वैसे शौक ना रखी। अच्छा इन्हों का भी शौक है थोड़ा बहुत माशाल्लाह जी। तो कोई नहीं सर सारी चलेंगे माशाल्लाह जी। ए किन्ने के ले ली है जी? किन्नी उम्र रही जी? माशाल्लाह जी। सर तुसी की करदे माशाल्लाह जानवर जो छोटे बच्चे ने तो कद घट बहुत टोरी है
ਸਾਡੇ ਤਾਂ ਭੈਣ ਚੋ ਤਿੰਨਾਂ ਤਿੰਨਾਂ ਮਹੀਨਿਆਂ ਦੇ ਨਹੀਂ ਏਡੇ ਹੁੰਦੇ ਨਸਲੀ ਮਾਸ਼ਾਅੱਲਾ ਜੀ ਬਿਲਕੁਲ ਤੁਹਾਡੀ ਗੱਲ ਠੀਕ ਇਹ ਛੋਟੀ ਢੇਰੀ ਆ ਆਪਣੀ ਠੀਕ ਆ ਸਰ ਬਿਲਕੁਲ ਸਾਰੀਆਂ ਮੀਨ ਕੇ ਫਰੈਸ਼ ਪੱਠਾਂ ਸਾਰੀਆਂ ਮਾਸ਼ਾਅੱਲਾ ਤੋ ਇਹ ਚੈੱਕ ਕਰੇ ਵਿਊਅਰਸ ਇਨਕੀ ਇਹ ਬਿਲਕੁਲ ਬੈਸਟ ਕੁਆਲਿਟੀ ਕੀ ਮੀਨ ਕੇ ਨੈਕਸਟ ਜੋ ਤਿਆਰ ਹੋਣੇ ਵਾਲੀ ਬਰੀਡ ਹੈ ਅੱਛਾ ਜੀ ਇਹ ਅੱਛਾ ਇਹ ਬੱਕਰੀ ਦੀ ਅੱਛਾ ਸਰ ਇਹਦਾ ਇੱਕ ਮਿੰਟ ਰੁਕਿਆ ਜੀ ਠੀਕ ਆ ਬਈ ਇਹਨਾਂ ਨਾਲ ਜ਼ਰਾ ਝੋਲਾ ਖੋਲਿਆ ਜੀ ਇਨਕਾ ਮਾਲ ਚੈੱਕ ਕਰੇ ਹਾਈ ਕੁਆਲਿਟੀ ਮੈਂ ਬੇਸਿਕਲੀ ਕਿਸੇ ਕੀ ਤਾਰੀਫ ਨਹੀਂ ਕਰ ਰਿਹਾ ਕੁਆਲਿਟੀ ਅੱਛੀ ਹੈ ਤੋ ਤਾਰੀਫ ਖੁਦ ਬ ਖੁਦ ਨਿਕਲ ਜਾਂਦੀ ਹੈ ਠੀਕ ਹੈ ਤੋ ਮਾਸ਼ਾਅੱਲਾ ਇਨਕਾ ਅੱਛਾ ਰੇਵੜ ਹੈ ਔਰ ਇੱਕ ਨਾ ਟੈਡੀ ਜਾਂ ਮਿਕਸ ਚੀਜ਼ ਹੈ ਉਹ ਵੀ ਇਨਸ਼ਾਅੱਲਾ ਮੈਂ ਆਪਕੋ ਦਿਖਾਉਂਗਾ ਉਸਕੇ ਨੀਚੇ ਦੁੱਧ ਬਹੁਤ ਜ਼ਿਆਦਾ ਹੈ ਠੀਕ ਹੈ ਉਸਕਾ ਵੀ ਇਨਸ਼ਾਅੱਲਾ ਆਪਕੋ ਇਸ ਵੀਡੀਓ ਮੇਂ ਦਿਖਾਏਂਗੇ ਬਾਈ ਨੇ ਇਸਕਾ ਜੋਲਾ ਵਗੈਰਾ ਨਿਕਾਲ ਰਹੇ ਹੈ ਬੱਕਰੀ ਕਾ ਚੈੱਕ ਕਰਵਾਤੇ ਹੈ ਕਿਆ ਚੀਜ਼ ਹੈ ਜੀ ਮਾਸ਼ਾਅੱਲਾ ਯੇ ਇਨਕੀ ਫਰੈਸ਼ ਚੀਜ਼ ਹੈ ਇੱਕ ਦਫ਼ਾ ਵੀ ਕ੍ਰਾਸ ਨਹੀਂ ਹੋਈ ਮਾਸ਼ਾਅੱਲਾ ਬਾਈ ਫੜ ਲਓ ਉਹ ਵੱਜ ਨਾ ਜਾਵੇ ਕਚਰਾ ਮਾਸ਼ਾਅੱਲਾ ਜੀ ਠੀਕ ਹੈ ਸਰ ਇਹ ਸਰ ਮਾਸ਼ਾਅੱਲਾ ਇੱਕ ਦਿਨ ਦਾ ਦੁੱਧ ਹੈ ਮਾਸ਼ਾਅੱਲਾ ਜੀ ਇਹ ਇਹਦੀ ਲੈ ਲਈ ਹੈ ਜੀ ਮਾਸ਼ਾਅੱਲਾ ਗੁੱਡ ਹੋ ਗਿਆ ਠੀਕ ਹੋ ਗਿਆ ਸਰ ਇੱਕ ਦਫ਼ਾ ਮੈਨੂੰ ਮਗਰੋਂ ਚੈੱਕ ਕਰਾ ਲੈਂਦੇ ਅੱਛਾ ਸਰ ਇਹ ਬੱਕਰੀ ਦੀ ਕੀ ਕੁਆਲਿਟੀ ਕੀ ਖਸੂਸੀਅਤ ਹੈ ਮੀਨ ਕੇ ਮਾਸ਼ਾਅੱਲਾ ਇਹਦੇ ਥਣ ਆਮ ਬੱਕਰੀਆਂ ਨਾਲੋਂ ਜ਼ਿਆਦਾ ਹੀ ਚੰਗੇ ਮੇਲਿਆਂ ਵਾਲੀ ਹੈ ਪਾ ਦਿਓ ਵਿਚੋਲਾ ਅੱਛਾ ਸਰ ਕਦੀ ਚੋਈ ਇਹਨੇ ਕਿੰਨਾ ਕੁ ਦੁੱਧ ਕੱਢਿਆ ਕਿਸੇ ਜਗ੍ਹਾ ਤੇ ਅੱਗੇ ਚੋਈ ਬੱਕਰੀਆਂ ਦਾ ਦੁੱਧ 15 ਕਿਲੋ ਐਸ ਨੇ ਕੱਢਿਆ ਤੇ ਐਤ ਕੀ ਕੋਈ ਇਰਾਦਾ ਹੈਗਾ ਚੋਹਾਂ ਗਿਆ ਜੀ ਕਰੋਨਾ ਕਰੋਨਾ ਖਤਮ ਹੋਵੇ ਤੇ ਫੇਰ ਹੀ ਮੇਲੇ ਛੇਲੇ ਲੱਗਣ ਠੀਕ ਹੈ ਜੀ ਇਹ ਮੀਨ ਕੇ ਕਿਹੜੇ ਮੇਲੇ ਕੋਈ ਜਗ੍ਹਾ ਦੱਸੋ ਸਾਨੂੰ ਅਸੀਂ ਵੀ ਉੱਥੇ ਆਈਏ ਨਾ ਅਗਲੀ ਵਾਰੀ ਇਨਸ਼ਾਅੱਲਾ ਇਹ ਮੇਲੇ ਅਕਸਰ ਹੀ ਆ ਲੱਗਦੇ ਆਪਣੇ ਯੂਨੀਵਰਸਿਟੀ ਫੈਸਲਾਬਾਦ ਅੱਛਾ ਜੀ ਯੂਨੀਵਰਸਿਟੀ ਫੈਸਲਾਬਾਦ ਠੀਕ ਹੈ ਸਰ ਠੀਕ ਹੈ ਸਰ ਇਨਸ਼ਾਅੱਲਾ ਉੱਥੇ ਮਿਲਾਂਗੇ ਗੁੱਡ ਹੋ ਗਿਆ ਸਰ ਅੱਛਾ ਸਰ ਮਾਲ ਆਪਣੇ ਕੋਲ ਮਾਸ਼ਾਅੱਲਾ ਬਹੁਤ ਹੀ ਹਾਈ ਕੁਆਲਿਟੀ ਦਾ ਹੈ ਜਿਹੜੀ ਜੀ ਦੇ ਕੰਨਾਂ ਨੂੰ ਕੀ ਬੱਕਰੀਆਂ ਦੇ ਨੂੰ ਉਹਦਾ ਵੀ ਕੰਨ ਥੋੜਾ ਜਿਹਾ ਮੀਨ ਕੇ ਕੱਟਿਆ ਕੰਨ 'ਚ ਵੀ ਪਾਣੀ ਪੈ ਗਿਆ ਉਹਦੇ ਵੀ ਪੈ ਗਿਆ ਅੱਛਾ ਚੀਜ਼ ਅੱਛੀ ਨਜ਼ਰ ਵਗੈਰਾ ਲੱਗ ਜਾਂਦੀ ਠੀਕ ਹੋ ਗਿਆ ਸਰ ਤੋ ਵੀਰ ਇਹ ਵੀ ਮੀਨ ਕੇ ਇਨਕੀ ਵੇਚੀ ਦੀ ਨਹੀਂ ਕੀ ਹਾਂਜੀ ਹਾਂਜੀ ਉਹ ਤਾਂ ਫਿਰ ਕੋਈ ਨਾ ਕੋਈ ਆਹਾਰ ਬਣਿਆ ਹੋਵੇ ਤੇ ਠੀਕ ਹੈ ਜੀ ਸਾਰਾ ਕਾਲੇ ਨੇ ਕਹਿਣਾ ਵੀ ਪਤਾ ਨਹੀਂ ਕੰਨਾਂ ਨੂੰ ਕੀ ਆ ਤੇ ਨਹੀਂ ਹਾਂਜੀ ਹਾਂਜੀ ਬਿਲਕੁਲ ਤੇ ਤੁਸੀਂ ਇਹਨਾਂ ਦੇ ਬੱਚੇ ਵਗੈਰਾ ਹੁਣ ਤਿਆਰ ਕਰ ਰਹੇ ਹੋਣੇ ਹਨਾ ਠੀਕ ਹੈ ਸਰ ਅੱਛਾ ਸਰ ਅਸੀਂ ਅੱਗੇ ਵੀ 5-7 ਰੇਵੜ ਦਿਖਾ ਚੁੱਕੇ ਹਾਂ ਲੇਕਿਨ ਇੱਦਾਂ ਦੀਆਂ ਚੀਜ਼ਾਂ ਸਾਡੇ ਚੈਨਲ 'ਤੇ ਪਹਿਲਾਂ ਨਹੀਂ ਆਈਆਂ ਮਾਸ਼ਾਅੱਲਾ ਹਾਈ ਕੁਆਲਿਟੀ ਹੈ ਵੀ ਬਸ ਅੱਛਾ ਸਰ ਇਹ ਵੀ ਆਪਣੀ ਨੁਮਾਇਸ਼ੀ ਬੱਕਰੀ ਅਤੇ ਇਹ ਇੱਕ ਦਿਨ ਦਾ ਕਹਿ ਰਿਹਾ ਮੀਨ ਕਿ ਮੇਲੇ ਵਗੈਰਾ 'ਚ ਹੋਈ ਹੈ ਆ ਇੱਕ ਦਿਨ ਦਾ ਦੁੱਧ ਦਿਨ ਥੱਲੇ ਸਰ ਕਿੰਨਾ ਕੁ ਦੁੱਧ ਦਿੰਦੀ ਹੋਣੀ ਹੈ ਦੋ ਟਾਈਮਾਂ ਦਾ ਗੁੱਡ ਹੋ ਗਿਆ ਸਰ ਵੀਵਰ ਤੋਂ ਬਿਲਕੁਲ ਅੱਛੀ ਬਾਤ ਬਤਾਈ ਹੈ ਬਾਈ ਨੇ ਕੋਈ ਇਹ ਨਹੀਂ ਕਹਾ ਕਿ ਜੇ ਕੋਈ ਇੱਕ ਦਿਨ ਕਾ ਇਤਨਾ ਜ਼ਿਆਦਾ ਦੇਗੀ 3 ਕਿਲੋ 3.5 ਕਿਲੋ 4 ਕਿਲੋ ਵੀ ਬੰਦਾ ਕਹਿ ਸਕਦਾ ਕਿ ਇਹ ਬੜੀ ਬੱਕਰੀ ਹੈ ਨੁਮਾਇਸ਼ੀ ਗੁੱਡ ਹੋ ਗਿਆ ਸਰ ਬਹੁਤ ਅੱਛੀ ਗੱਲ ਕੀਤੀ ਮਾਸ਼ਾਅੱਲਾ ਜੀ ਉਹਨੇ ਅੱਛਾ ਸਰ ਪਾ ਦਿਓ ਝੋਲਾ ਕੋਈ ਮਸਲਾ ਨਹੀਂ ਇਹ ਤੁਸੀਂ ਕਦੀ ਮੇਲੇ 'ਤੇ ਇਹ ਵੀ ਚੋਈ ਇਹ ਪਿਛਲੇ ਸਾਲ ਇੱਥੇ ਚੋਈ ਸੀ ਬੱਕਰੀ ਤੇ ਇਹਨੇ ਦੁੱਧ ਕੀਤਾ 21 ਕਿਲੋ 21 ਕਿਲੋ ਠੀਕ ਹੈ ਸਰ ਇਹਦਾ ਸਰ ਕੋਈ ਬੱਕਰੀ ਦਾ ਨਾਮ ਵਗੈਰਾ ਰੱਖਿਆ ਹੋਵੇ ਆਪਾਂ ਨਹੀਂ ਕੋਈ ਨਹੀਂ ਕਿਸੇ ਬੁੱਚੀ ਕਰਕੇ ਸਾਥ ਵਿੱਚ ਲੈਂਦੇ ਅੱਛਾ ਬੁੱਚੀ ਠੀਕ ਹੋ ਗਿਆ ਮਾਸ਼ਾਅੱਲਾ ਤੋ ਵੀਵਰਸ ਮੈਂ ਇੱਕ ਦਫਾ ਨਾ ਦੂਸਰੀ ਬੱਕਰੀਆਂ ਉਨਕਾ ਓਵਰ ਥਰੂ ਦੇ ਦਿੱਤਾ ਹੂੰ ਕਾਫੀ ਹਾਈ ਕੁਆਲਿਟੀ ਮੇਂ ਯਾਰ ਜੋ ਮਾਲ ਹੈ ਨਾ ਸ਼ਹੀਦ ਫਕੀਰ ਕਾ ਮਾਲ ਮੈਂ ਆਪਕੋ ਦਿਖਾ ਚੁੱਕਾ ਹੂੰ ਪਹਿਲੇ ਬਈ ਖੜੀ ਰਹਿੰਦੇ ਮਾਸ਼ਾਅੱਲਾ ਅੱਛੀ ਚੀਜ਼ ਹੈ ਇਹ ਬਾਈ ਕਿੰਨਾ ਕੁ ਦਊਗੀ ਦੁੱਧ ਟੈਡੀ ਟੈਡੀ ਕਿੰਨਾ ਕੁ ਦੁੱਧ ਦਿੰਦੀ ਹੋਣੀ ਪੂਰਾ ਠੀਕ ਹੈ ਜੀ ਠੀਕ ਹੈ ਤੋ ਇਹ ਵੀ ਟੈਡੀ ਮਿਕਸ ਹੈ ਕਿ ਪਿਓਰ ਟੈਡੀ ਮਾਸ਼ਾਅੱਲਾ ਜੀ 2 ਕਿਲੋ ਦੁੱਧ ਹੈ ਜੀ ਇਹਦੇ ਥੱਲੇ ਵੀ ਤੋ ਔਰ ਵੀ ਫਿਰ ਜਿਨਕਾ ਮਾਲ 2 ਸਾਈਡ ਪਿਆ ਇਹ ਚੀਜ਼ ਚੈੱਕ ਕਰੇ ਬਈ ਆਹ ਕਾਲੀ ਬੱਕਰੀ ਫੜੋਗੇ ਆਹ ਕਾਲੀ ਹੈ ਦੁੱਧ ਵਾਲੀ ਇਹ ਬੰਦੇ ਨਾ ਮੰਨਦੇ ਨਹੀਂ ਕਿ ਬੱਕਰੀ ਇੰਨਾ ਦੁੱਧ ਦਿੰਦੀਆਂ ਕਿ ਨਹੀਂ ਮੈਂ ਕਿਹਾ ਅੱਜ ਚੈੱਕ ਕਰਾ ਦਈਏ ਅੱਛਾ ਜੀ ਇਹਦੀ ਲੈ ਲਈ ਹੈ ਅਤੇ ਇਹ ਇਹਦਾ ਹਵਾਨਾ ਚੈੱਕ ਕਰ ਲਓ ਜੀ ਇਹ ਸਰ ਕਿੰਨਾ ਕੁ ਦੁੱਧ ਦੇਗੀ ਇੱਕ ਦਿਨ ਦਾ ਬਿਲਕੁਲ ਸਹੀ ਦੱਸਣਾ ਦੋ ਟਾਈਮਾਂ ਦਾ 3 ਕਿਲੋ ਮਾਸ਼ਾਅੱਲਾ ਜੀ ਤੋ ਵੀ ਬਸ ਬਾਈ ਨੇ ਕੋਈ ਬਾਤ ਗਲਤ ਨਹੀਂ ਬਤਾਈ ਇਹ ਨਹੀਂ ਕਹਾ ਕਿ 4 ਕਿਲੋ 5 ਕਿਲੋ 6 ਕਿਲੋ ਬਿਲਕੁਲ ਮੀਨ ਕੇ ਜੋ ਓਰੀਜਨਲ ਚੀਜ਼ ਹੈ ਨਾ ਉਹ ਚੈੱਕ ਕਰਾਈਏ ਆਪਕੋ ਠੀਕ ਹੈ ਔਰ ਬਾਈ ਕਾ ਮਾਲ ਇਹ ਵੀ ਖੜਾ ਉਸ ਸਾਈਡ ਪੇ ਵੀ ਖੜਾ ਇੱਕ ਹੋਰ ਚੀਜ਼ ਮੈਨੇ ਆਪਕੋ ਚੈੱਕ ਕਰਾਉਣੀ ਇਹ ਚੈੱਕ ਕਰੇ ਰੈੱਡ ਪ੍ਰਿੰਟ ਮੇਂ ਬੀਤਲ ਚੀਜ਼ ਹੈ ਇਹ ਬੱਕਰੀ ਵੀ ਠੀਕ ਹੈ ਸਰ ਇਹ ਪੱਠ ਕਿੰਨਵਾਂ ਸੁਬਸ ਹੋਈ ਹੈ ਲਾਲ ਹਾਂਜੀ ਹਾਂਜੀ ਤੀਸਰਾ ਮਾਸ਼ਾਅੱਲਾ ਜੀ ਅੱਛਾ ਇਹ ਬੱਕਰੀਆਂ ਆਪਣੇ ਕੋਲ 100 ਦੇ ਕਰੀਬ ਜਾਨਵਰ ਹੈਗਾ ਉੱਧਰ ਵੀ ਖੜਾ ਹੋਇਆ ਮਾਸ਼ਾਅੱਲਾ ਅਤੇ ਇਹਨਾਂ ਦੇ ਬੱਚੇ ਵਗੈਰਾ ਘਰ ਹੈਗੇ ਕੋਈ ਵੱਡੇ ਘਰ ਬੱਕਰੀਆਂ ਹੁਣ ਲੱਗਦੀਆਂ ਪਈਆਂ ਠੀਕ ਹੈ ਅਤੇ ਹੁਣ ਕਦੋਂ ਕੁ ਮੀਨ ਕੇ ਬੱਚੇ ਨਵੇਂ ਪੈਦਾ ਕਦੋਂ ਕਰਨਗੀਆਂ ਬੱਕਰੀਆਂ ਹੁਣ ਤਕਰੀਬਨ ਆਹੀ ਲੱਗਦੀਆਂ ਨੇ 5-4 ਮਹੀਨਿਆਂ ਬਾਅਦ ਬੱਕਰੀ ਖੁੱਲਦੀ ਗੁੱਡ ਹੋ ਗਿਆ ਸਰ ਕਿਉਂਕਿ ਇਹ ਜਿਹੜੀ ਚੀਜ਼ ਹੈ ਨਾ ਤੁਹਾਡੀ ਇੱਦਾਂ ਦੀ ਚੀਜ਼ ਪੰਜਾਬ 'ਚ ਜਾਂ ਮੀਨ ਕੇ ਹਰ ਸ਼ਹਿਰ 'ਚ ਨਹੀਂ ਹੈਗੀ ਅਤੇ ਲੋਕਾਂ ਨੂੰ ਚਾਹੀਦਾ ਹੁੰਦਾ ਬੀਜ ਛੋਟੀ ਚੀਜ਼
ਕਿ ਤੁਹਾਡੇ ਨਾਲ ਰਾਬਤਾ ਕਰਨਗੇ ਇਨਸ਼ਾਅੱਲਾ। ਨਹੀਂ ਨਹੀਂ ਸਰ ਮਾਸ਼ਾਅੱਲਾ ਨਕੋਰ ਹਰ ਚੀਜ਼ ਜਿਸਮ ਦੀ ਹਰ ਚੀਜ਼ ਹੀ ਨਾ ਮਾਸ਼ਾਅੱਲਾ ਦੇਖਣ ਵਾਲੇ ਨੂੰ ਵਾਜ਼ੇ ਨਜ਼ਰ ਆ ਗਈ ਹੋਣੀ ਮਾਸ਼ਾਅੱਲਾ ਜੀ। ਖੀਰਾ ਬਿਲਕੁਲ ਅਜੇ ਤੋ ਇਸਕੀ ਹਾਈਟ ਚੈੱਕ ਕਰੇ ਮਾਸ਼ਾਅੱਲਾ। ਸਰ ਜਦੋਂ ਇਹ ਮੀਨ ਕੇ ਪੂਰੇ ਆਪਣੀ ਆ ਗਿਆ ਜੋਬਣ 'ਚ ਕਿੱਡਾ ਕੱਦ ਕੱਢ ਜੂਗਾ? ਸੰਤਾਲੀ ਅਠਤਾਲੀ ਇਨਸ਼ਾਅੱਲਾ ਹੋਏਗਾ ਸਰ, ਉਸ ਤੋਂ ਵੀ ਜ਼ਿਆਦਾ ਜਾਏਗਾ ਇਨਸ਼ਾਅੱਲਾ। ਕਾਫੀ ਨਾ ਅੱਛਾ ਚੱਲ ਰਿਹਾ ਅਜੇ ਵੀ ਅਤੇ ਤੋ ਚਲੇ ਬਸ ਵੀਡੀਓ ਐਂਡ ਕਰਦੇ ਹਾਂ। ਇੱਕ ਵੀਡੀਓ ਇਨ ਬਾਈਕ ਕੇ ਮਾਲ ਕੀ ਔਰ ਆਨੀ ਹੈ ਔਰ ਇਸਮੇ ਸਿਰਫ ਮੈਨੇ ਦੋ ਬੱਕਰੀਆਂ ਚੈੱਕ ਕਰਵਾਉਣੀ ਹੈ ਆਪਕੋ। ਵੋ ਵੀਡੀਓ ਦੇਖਣੇ ਕੇ ਲਈ ਆਪ ਹਮਾਰਾ ਚੈਨਲ ਸਬਸਕ੍ਰਾਈਬ ਕਰ ਲੇ ਔਰ ਇਸ ਵੀਡੀਓ ਕੋ ਵੀ ਲਾਈਕ ਕੀਜੀਏਗਾ ਔਰ ਇਨਸ਼ਾਅੱਲਾ ਨਾ ਇਸ ਵੀਡੀਓ ਕੇ ਨੈਕਸਟ ਡੇ ਮੈਂ ਅਗਲੇ ਦਿਨ ਹੀ ਵੋ ਵੀਡੀਓ ਆਏਗੀ ਔਰ ਬਹੁਤ ਹੀ ਹਾਈ ਕੁਆਲਿਟੀ ਮੈਂ ਉਨ ਬੱਕਰੀਆਂ ਕੇ ਜੈਸੀ ਬੱਕਰੀ ਨਾ ਅਭੀ ਪਾਕਿਸਤਾਨ ਮੈਂ ਮੌਜੂਦ ਨਹੀਂ ਹੈ ਬੇਹਤਰ ਸ਼ੇਅਰ ਮੈਂ ਠੀਕ ਹੈ। ਤੋ ਚਲੇ ਇਨਸ਼ਾਅੱਲਾ ਆਪਕੋ ਵੋ ਵੀਡੀਓ ਦਿਖਾਏਗੇ ਔਰ ਆਪਕੋ ਜ਼ਿਆਦਾ ਮਜ਼ਾ ਆਏਗਾ।